ਵਾਲ ਕੋਲਿਆਂ ਤੇ ਮੇਲਿਆ ਨਹੀਂ ਲੱਤਾ ਹਵੈਬ ਸੂੜੀ ਚੜਿਆ ਨਹੀਂ ਲੱਤਾ ਸਦੀਕ ਢੰਗ ਖਾਦੇ ਨਹੀਂ ਲੱਤਾ ਹੁਸੈਨ ਕਰਬਲਾ ਦੀ ਦਬਦੀ ਰੇਤ ਤੇ ਲੇਟਿਆ ਸੈਦ ਨਮਾਜ਼ ਨਹੀਂ ਛੱਡੀ ਹੁਸੈਨ ਦੀ ਭੈਣ ਜ਼ੈਨਬ ਫਾਤਮਾ ਦੀ ਧੀ ਹੈਦਰ ਗਰਾਰ ਦੀ ਬੱਚੜੀ ਨਬੀਆਂ ਦੇ ਸਰਦਾਰ ਦੀ ਦੋਤਰੀ ਨੇ ਅਬਾਸ ਦੇ ਬਾਜ਼ੂ ਕੱਟਦੇ ਵੇਖੇ ਉਹਨੋਂ ਮੁਹੰਮਦ ਕੱਟਦਾ ਵੇਖਿਆ ਖੈਮੇ ਉਜੜਦੇ ਵੇਖੇ ਅੰਮੀ ਫਾਤਮਾ ਦਾ ਗੁਲਸ਼ਨ ਉਜੜਦਾ ਵੇਖਿਆ ਬਬੇਲੀ ਦਾ ਬਾਗ ਕੱਟਦਾ ਵੇਖਿਆ ਸਰੇ ਹੁਸੈਨ ਨੇ ਤੇ ਚੜਦਾ ਵੇਖਿਆ ਵੀਰ ਦੀ ਲਾਸ਼ ਘੋੜਿਆਂ ਦੀਆਂ ਸੁੱਮਾਂ ਥੱਲੇ ਰੁਲਦੀ ਵੇਖੀ ਸਹਾਰਾ ਦੀ ਧੀ ਹੈਦਰ ਕਰੋਰ ਦੀ ਬੱਚੜੀ ਨਬੀਆਂ ਦੇ ਸਰਦਾਰ ਦੀ ਦੋਤਰੀ ਨੇ ਸਾਰਾ ਕੁਲਪਾ ਕੱਟਦਾ ਵੇਖਿਆ ਸੈਦ ਦੀ ਧੀ ਨੇ ਪਰਦਾ ਨਹੀਂ ਛੱਡਿਆ ਸਾਰਾ ਖਾਨਦਾਨ ਕੱਟਦਾ ਵੇਖਿਆ ਪਰਦਾ ਨਹੀਂ ਛੋੜਿਆ ਅਸਰ ਦਾ ਵੇਲਾ ਹੈ ਜੁਮੇ ਦਾ ਦਿਨ ਹੈ ਜੁਮਾ ਮੁਸਾਫਰ ਤੇ ਫਰਜ਼ ਨਹੀਂ ਮੇਰੇ ਇਮਾਮ ਨੇ ਜ਼ੁਹਰ ਅਦਾ ਕੀਤੀ ਦਿਲਵੀਰਾਂ ਦੇ ਤੀਰਾਂ ਦਾ ਸਾਇਆ ਹੈ ਜ਼ਰਾ ਸੁਣੀਏ ਅਸਰ ਦਾ ਵੇਲਾ ਹੈ ਇਮਾਮ ਸਹੀ ਦੇ ਅੰਦਰ ਨੇ ਜ਼ਾਲਮਾਂ ਨੇ ਹਮਲਾ ਕੀਤਾ ਮੇਰੇ ਇਮਾਮ ਨੂੰ ਸ਼ਹੀਦ ਕਰ ਦਿੱਤਾ ਹੈ ਹਰ ਤਰਫੋਂ ਤੀਰਾਂ ਦੀ ਬਾਰਿਸ਼ ਅਲੀ ਦਾ ਸ਼ੇਰ ਦੁਨੀਆ 'ਚ ਸ਼ਹੀਦ ਹੋਇਆ ਹੈ ਜਦੋਂ ਇਮਾਮ ਸ਼ਹੀਦ ਹੋ ਗਏ ਨੇ ਉੱਧਰ ਖੈਮਿਆਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਹੈ ਸਿੱਖਦਾਂ ਨੂੰ ਕੈਦੀ ਬਣਾ ਲਿਆ ਗਿਆ ਵੇ ਇੱਥੇ ਮੈਂ ਜੁਮਲਾ ਕਵਾਂਗਾ ਆਪਣੇ ਦਿਲ ਵਿੱਚ ਬਿਠਾ ਲਓ ਅਰਜ਼ ਕਰਦਾ ਜਦੋਂ ਹੁਸੈਨ ਸ਼ਹੀਦ ਹੋਏ ਨੇ ਬੀਬੀ ਪਾਕ ਦੇ ਖੈਮੇ ਦੇ ਅੰਦਰ ਆਣ ਕੇ ਇਬਨੇ ਜ਼ਿਆਦ ਦਾ ਸਿਪਾਹੀ ਸ਼ਿਮਰ ਅੱਗੇ ਵਧਿਆ ਹੈ ਕਹਿੰਦੀ ਵੇ ਬਦਬਖਤਾ ਪਿੱਛੇ ਅੜ ਜਾਓ ਵੇ ਮੈਂ ਹੈਦਰੇ ਕਰਾਰ ਦਾ ਖੂਨ ਆਉਂ ਮੈਂ ਮਦੀਨੇ ਵਾਲੇ ਦੀ ਦੋਤਰੀ ਹੈ ਵੇ ਪੜਦੇ ਦਾ ਹਯਾ ਕਰੀ ਵੇ ਡਰ ਖੁਦਾ ਦੇ ਕਹਿਰ ਤੋਂ ਜਿਹੜੇ ਵੇਲੇ ਬੀਬੀ ਪਾਕ ਨੇ ਵੇਖਿਆ ਵੇ ਗੁਰੂ ਕਫਨ ਲਾਸ਼ੇ ਦੀ ਅਰਜ਼ ਕਰਨਾ ਚਾਹ ਰਿਹਾ ਸਰ ਹੁਸੈਨ ਸਨੇਜੇ ਟੰਗ ਲਿਆ ਗਿਆ ਹੈ ਛਾਤੀ ਤੇ ਕਦਮ ਰੱਖ ਕੇ ਸਰ ਤਨ ਤੋਂ ਜੁਦਾ ਕੀਤਾ ਵੇ ਸਰ ਹੁਸੈਨ ਨੇਜੇ ਚੜਿਆ ਵੇ ਔਰ ਦੋਸਤਾ ਆਖਰੀ ਲਫ਼ਜ਼ਾਂ ਤੇ ਤਫਾ ਕਰਾਂਗਾ ਜਿਹੜੇ ਵੇਲੇ ਬੀਬੀ ਪਾਕ ਨੇ ਵੇਖਿਆ ਇਹਨਾਂ ਦੀ ਦੁਨੀਆ 'ਚ ਬਣੇ ਜ਼ਿਆਦ ਦੇ ਸਿਪਾਹੀ ਕੈਦਨ ਬਣਾ ਕੇ ਨਿਕਲੇ ਮੈਂ ਇੱਥੇ ਇੱਕ ਜੁਮਲਾ ਕਵਾਂਗਾ 10 ਮੁਹਰਮ ਦੀ ਰਾਤ ਹੈ ਜਿਹੜੀ ਅੱਜ ਰਾਤ ਆਉਣੀ ਹੈ ਲੋਕ ਤੇ ਘਰਾਂ ਨੂੰ ਚਲੇ ਜਾਂਦੇ ਨੇ ਮਗਰ ਕਦੀ ਗੌਰ ਕੀਤਾ ਜੇ 10 ਮੁਹਰਮ ਦੀ ਰਾਤ ਹੁਸੈਨ ਦੀ ਭੈਣ ਤੇ ਕੀ ਗੁਜ਼ਰੀ ਹੈ ਮੁਸਲਮਾਨ ਨੂੰ ਸਿੱਖਦਾ ਸ਼ਹਿਰਬਾਨ ਨੂੰ ਤੇ ਕੀ ਗੁਜ਼ਰੀ ਹੈ ਅਰਜ਼ ਕਰਦਾ ਖੈਮਿਆਂ 'ਚ ਹੂਦ ਆਲਮ ਹੈ ਲਾਸ਼ਾਂ ਬਿਖਰੀਆਂ ਪਈਆਂ ਨੇ ਹਨੇਰ ਖੁੱਬ ਹਨੇਰੇ ਸੈਦ ਦੀ ਧੀ ਰੋ ਰਹੀ ਹੈ ਉੱਧਰ ਮਦੀਨਾ ਪਾਕ ਖਬਰ ਪਹੁੰਚਾਉਣ ਵਾਲਾ ਨਹੀਂ ਮੇਰੇ ਇਮਾਮ ਦਾ ਸਰ ਤਨ ਤੋਂ ਜੁਦਾ ਕਰਕੇ ਜਦੋਂ ਕੂਹੇ ਦੇ ਗਵਰਨਰ ਹਾਊਸ ਵੱਲ ਲਿਜਾ ਰਹੇ ਨੇ ਅਰਜ਼ ਕਰਦਾ ਮੈਂ ਇੱਕ ਜ਼ਾਲਮ ਨੇ ਛੜੀ ਕੱਢੀ ਏ ਇਬਨੇ ਜ਼ਿਆਦ ਨੇ ਹੋਂ ਡਾਂਦੇ ਮਾਰੀ ਏ ਸਿੱਖਦਾ ਜ਼ੈਨਬ ਦੀਆਂ ਹਾਈ ਨਿਕਲ ਗਈਆਂ ਵੇ ਬਦਬਖਤਾ ਮੇਰੇ ਹੁਸੈਨ ਨੂੰ ਨਾ ਮਾਰੀ ਹੁਸੈਨ ਦੇ ਫੋਨ ਪਤਾ ਕਿਹੜੇ ਹਜ਼ਰੇ ਅਸਵਦ ਨੂੰ ਮੇਰਾ ਨਬੀ ਚੁੰਮੇ ਸਾਰਾ ਜੱਗ ਚੁੰਮਦਾ ਵੇ ਹੁਸੈਨ ਹੋਵੇ ਜਿਹਨੂੰ ਨਬੀ ਬਾਰ ਬਾਰ ਚੁੰਮਦਾ ਵੇ ਮੁਸਲਮਾਨ ਨੂੰ ਹੋਂ ਡਾਂਦੇ ਛੜੀ ਮਾਰੀ ਏ ਉਹ ਦੁਨੀਆ 'ਚ ਦੋਸਤੋ ਲੜਦ ਖੱਟ ਲਈ ਬੇਈਮਾਨ ਨੇ ਮੇਰਾ ਹੁਸੈਨ ਹੱਕ ਤੇ ਸੀ ਯਜ਼ੀਦੀ ਹੱਕ ਤੇ ਨਹੀਂ ਸੀ ਹੁਸੈਨ ਨਮਾਜ਼ੀ ਸੀ ਯਜ਼ੀਦੀ ਦੀਨ ਦੇ ਦੁਸ਼ਮਣ ਬਣ ਗਏ ਜਿਨ੍ਹਾਂ ਨਬੀ ਦੀ ਆਲ ਦਾ ਹਯਾ ਨਾ ਕੀਤਾ ਕੁਰਾਨ ਕਹਿੰਦਾ ਇਨਾ ਮਾ ਯੁਰੀਦੁਲਲਾਹ ਲਿਯਜ਼ਹਿਬਾ ਅਨਕੁਮ ਰਿਜ਼ਾ ਹਲਲ ਬੈਤੀ ਭਾਈ ਉਤਮ ਹੈਰਾ ਕੁਮ ਤਤਹੀਰਾ ਜਿਨ੍ਹਾਂ ਆਲੇ ਤਹਾਰ ਦਾ ਅਦਬ ਨਾ ਕੀਤਾ ਜਿਨ੍ਹਾਂ ਦਾ ਅਦਬ ਮੁਸਤਫਾ ਕਰਦੇ ਨੇ ਜਿਨ੍ਹਾਂ ਨਾਲ ਪਿਆਰ ਨਾ ਰਸੂਲ ਕਰਦੇ ਨੇ ਉਧਰ ਦੋਸਤਾ ਸਰੇ ਹੁਸੈਨ ਜਦੋਂ ਤੁਮਸ਼ਕੁਸਲ ਜਾ ਰਿਹਾ ਵੇ ਹੌਲੀ ਬਣੇ ਯਜ਼ੀਦ ਰਸਤੇ 'ਚ ਇੱਕ ਬਾਬਰ ਦਾ ਖਤੂਨ ਮਿਲੀ ਏ ਕਹਿੰਦੀ ਹੈ ਬੀਬੀ ਆਹ ਥੋੜ੍ਹਾ ਜਿਹਾ ਪਾਣੀ ਏ ਆਹ ਥੋੜ੍ਹਾ ਜਿਹਾ ਮੈਂ ਪਾਣੀ ਲੈ ਕੇ ਆਈਏ ਥੋੜੀਆਂ ਖਜੂਰਾਂ ਲੈ ਕੇ ਆਈਏ ਕਹਿੰਦੀ ਨਹੀਂ ਇੰਨੀ ਦੇਰ ਦੀ ਚੱਲੀ ਏ ਕਿਸੇ ਰਹਿਮ ਨਹੀਂ ਖਾਦਾ ਤੂੰ ਪਾਣੀ ਲੈ ਕੇ ਆਈਏ ਮੈਨੂੰ ਦੱਸ ਦੇ ਸਹੀ ਖੈਰ ਆਂਦੀ ਏ ਮੈਨੂੰ ਰਾਤ ਕਿਸੇ ਦੱਸਿਆ ਸੀ ਇੱਥੋਂ ਹੁਸੈਨ ਦੀ ਭੈਣ ਲੰਘਣਾ ਵੇ ਇੱਥੋਂ ਫਾਤਮਾ ਦੀ ਧੀ ਲੰਘਣਾ ਵੇ ਮੈਂ ਪਾਣੀ ਲੈ ਕੇ ਆਈਏ ਕਿਤੇ ਕਿਆਮਤ ਨੂੰ ਹੁਸੈਨ ਦੀ ਮਾਂ ਫਾਤਮਾ ਫੇ ਨਾ ਕਹਿ ਦੇਵੇ ਨੀ ਤੇਰੇ ਬੂਹੇ ਤੋਂ ਮੇਰੀ ਧੀ ਪਿਆਸੀ ਲੰਘ ਗਈ ਸੀ ਲਓ ਪਾਣੀ ਲੈ ਲਓ ਸਿੱਖਦਾ ਜ਼ੈਨਬ ਦੇ ਸਾਹਮਣੇ ਖਾਨਦਾਨ ਕੱਟਿਆ ਗਿਆ ਏ ਪਰ ਸ਼ਰੀਅਤ ਸਾਹਮਣੇ ਆਉਂ ਆਂਦੀ ਏ ਨੀ ਪਾਣੀ ਲੈ ਹੁਣ ਮਾਲੀਏ ਖਜੂਰਾਂ ਲੈ ਹੁਣ ਮਾਲੀਏ ਮੈਨੂੰ ਦੱਸ ਕਿਤੇ ਸਦਕਾ ਤੇ ਨਹੀਂ
तेनू अज शरीयत याद नहीं, तू अल्लाह दे हक बंदिया नू देना है। हुसैन ने दसिया है सजदा करना ते अल्लाह नू करना है। लोगो हुसैन करबला च दसिया है सैयद झुकदा ते खुदा अगे, सैयद डरदा ते खुदा तो, सैयद झुकदा ते खुदा अगे। इहदा मतलब है अल्लाह दा दोस्ता शरीक ना बनावी। अर्श ते अल्लाह दा शरीक कोई नहीं, फर्श ते मुस्तफा दा शरीक कोई नहीं। अर्श ते अल्लाह जिहा मुश्किल कुशा कोई नहीं, फर्श ते मुस्तफा जैसा रहनुमा कोई नहीं। इंज कह लो ओहदे जिहा भी कोई नहीं, मुस्तफा जिहा भी कोई नहीं। और मैं जुमला कहांगा हसन हुसैन दे सरदार ने, इस वास्ते मुसलमानों करबला च सैयद ने नमाज पढ़ के सजदा करके दसिया वे नजर भी अल्लाह दे नाम दी, नियाज भी अल्लाह दे नाम दी, झुकना भी अल्लाह नू है, पुकारना भी अल्लाह नू है। इयाका नाबुदु व इयाका नस्ताईन जदों ये पढ़ लेना वे फिर सारा जहान जांदा जाए। खुदा दा डर दिल च रखना वे और बरमलाओ नासर मदनी वीरान करदा वे। कदी खुदा ना शिरक ना करी, तौहीद दा दामन पकड़ के रखी। करबला दी तपदी रेत होवे, अंधेर नगरी होवे, सालम सुलम करन ते अखीर कर देवे, पर हुसैन दा मत्था पेशानी जमीन ते चुक दिए। सैयद नमाजी है, सैयद कुरान पढ़दा है, तेरे घर च कुरान ते अज कट्टा पे आवे, तेरे घर च कुरान बंद पे आवे, तेरे घर च कुरान लपेट के रखे आए। मगर सैयद होवे जिन्ने तपदी रेत ते भी नाने दा कुरान पढ़िया है। मिल के करा सब दी आवाज आ जावे, शुरू आवे ठंड पै जावे, मिल के पढ़ना प्यार नहीं है। दिल भी हुसैनी है, यार एक सारे स्टेज तो सज्जे खब्बे आवाज आए, ये दिल भी हुसैनी है, अपना तो नजरिया है, इमाम भी हुसैनी है, अपना तो ये कहना इमाम हुसैनी है। ये सज्जे खब्बे आवाज इको जी आए, ठंड पै जावे स्टेज हुसैनी है, मजमा बिल मेरा बच्चा फिजान आया, अल्लाह उम्र च बरकत फरमाए, सबने पढ़ना है ये दिल भी। मजा नहीं आया मिल के प्यार ना, एना मजमा सी ठंड पवे, ये दिल भी ये जा भी हुसैनी है, मेरी फिक्र हुसैनी है, ये जिक्र हुसैनी है। इतनी ये गर्मी ने बैठे हुसैनी है, ये साल का मजमा है, मेरे चन आए ने सारे मिलके, ये साल का मजमा है, क्यों बैठे हुसैनी है, क्योंकि जन्नत भी हुसैनी है, हुसैन जन्नत दा सरदार है। इकरा ठंड पा दो पुत्रो, मां दे दोती तक ना पड़ो, ये दिल में ये जावे है, अपना तो यही नुकता ईमान है, जो प्यार दे वो कुनबा हुसैनी है, नाना का जो प्यार ले वो कुनबा है, अमानुल्लाह हुसैनी है, मेरा तूर हुसैनी है, ये सौंड हुसैनी है, हुसैनी है, तेरा दिल भी हुसैनी है, मेरा दिल है, और गज के ये तन भी हुसैनी है, ये मन भी हुसैनी है।
भी हुसैनी है, ये मन भी हुसैनी है। बैठ जो एक मिनट बैठ जो करा अली दा प्यारा ते फातिमा दा चैनी भेड़े बिच नाने नले खेड़दा हुसैनी पढ़ो भेड़े बिच नाने नले खेड़दा हुसैनी हुसैन मेरी अखियां दे ठंड नाल चैनी रब दे सोहना का ए मदनी दा कहने मैं हुसैन विचों मेरे जो हुसैन मैं हुसैन विचों मेरे जो हुसैन हुसैन दे दीवाने आंदी छोटी नासी सज्जे खब्बे नहीं दे चढ़ दे छत्ता उत्ते लगी हुई लैने